ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਅਸੀਂ ਕਰਨ ਜਾ ਰਹੇ ਹਾਂ ਬੋਡੀ ਨੋਇਸਿਸ ਇਨ ਇੰਗਲਿਸ਼। ਸੋ ਜਿਵੇਂ ਆਪਣੇ ਸਰੀਰ 'ਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਉਹਨਾਂ ਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਕਿਵੇਂ ਕਹਾਂਗੇ। ਜਿਵੇਂ ਸਿਰ ਚੱਕਰਾਉਣਾ ਜਾਂ ਚੱਕਰ ਆਉਣੇ, ਇਹਨੂੰ ਇੰਗਲਿਸ਼ 'ਚ ਕਹਿੰਦੇ ਆ ਡਿਜ਼ੀਨੈਸ। ਡਿਜ਼ੀਨੈਸ ਡਿਜ਼ੀਨੈਸ ਡਿਜ਼ੀਨੈਸ। ਸੈਕਿੰਡ ਹੈਗਾ ਆ ਘਰਾੜੇ ਮਾਰਨੇ। ਘਰਾੜੇ ਮਾਰਨੇ, ਇਹਨੂੰ ਇੰਗਲਿਸ਼ 'ਚ ਕਹਿੰਦੇ ਆ ਸਨੋਰ। ਸਨੋਰ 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 ਸਨੋਰ। ਤੀਸਰਾ ਉਬਾਸੀ ਲੈਣਾ। ਉਬਾਸੀ ਲੈਣਾ, ਇਹਨੂੰ ਇੰਗਲਿਸ਼ 'ਚ ਕਹਿੰਦੇ ਆ ਯੌਨ। ਯੌਨ ਯੌਨ ਯੌਨ। ਚੌਥਾ ਹੈਗਾ ਡਕਾਰ ਮਾਰਨਾ। ਬਰਪ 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 ਬਰਪ। ਇਹਨੂੰ ਆਪਾਂ ਬਰਪ ਨਹੀਂ ਕਹਿਣਾ, ਬਰਪ ਨਹੀਂ, ਬਰਪ ਬਰਪ ਬਰਪ। ਅਗਲਾ ਹੈਗਾ ਪੰਜਵਾਂ ਹੈਗਾ ਖਾਣ ਪੀਣ ਸਮੇਂ ਆਵਾਜ਼ ਕਰਨਾ। ਇਹਨੂੰ ਕਹਿੰਦੇ ਆ ਸਲਰਪ। ਸਲਰਪ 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 ਸਲਰਪ। ਛੇਵਾਂ ਹੈਗਾ ਆ ਖੰਘਣਾ। ਖੰਘਣਾ, ਇਹਨੂੰ ਇੰਗਲਿਸ਼ 'ਚ ਕਹਿੰਦੇ ਆ ਕਫ। ਕਫ ਕਫ ਕਫ। ਅਗਲਾ ਹੈਗਾ ਆ ਸੱਤਵਾਂ ਹਿਚਕੀ। ਹਿਚਕੀ, ਇਹਨੂੰ ਇੰਗਲਿਸ਼ 'ਚ ਕਹਿੰਦੇ ਆ ਹਿਕਅਪ। ਹਿਕਅਪ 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 ਹਿਕਅਪ। ਅਗਲਾ ਅੱਠਵਾਂ ਹੈਗਾ ਆ ਛਿੱਕ ਮਾਰਨਾ। ਛਿੱਕ ਮਾਰਨਾ, ਇਹਨੂੰ ਇੰਗਲਿਸ਼ 'ਚ ਕਹਿੰਦੇ ਆ ਸਨੀਜ਼। ਸਨੀਜ਼ ਸਨੀਜ਼ ਸਨੀਜ਼। ਅਗਲਾ ਹੈਗਾ ਆ ਨੌਵਾਂ ਗੈਸ ਛੱਡਣਾ। ਫਾਟ ਫਾਟ, ਇਹਨੂੰ ਆਪਾਂ ਫਾਰਟ ਨਹੀਂ ਕਹਿਣਾ, ਫਾਰਟ ਨਹੀਂ ਕਹਿਣਾ, ਇਹਨੂੰ ਆਪਾਂ ਕਹਿਣਾ ਫਾਟ। ਆਰ 'ਚ ਸਾਇਲੈਂਟ ਆ, ਫਾਟ। ਸੋ ਧੰਨਵਾਦ ਜੀ ਵੀਡੀਓ ਦੇਖਣ ਲਈ। ਥੈਂਕਸ ਫॉर ਵਾਚਿੰਗ। ਬਾਏ ਬਾਏ।